السلام علیکم جی میں تیرا اس محمد تنویر 1947 ویلیاں دی ایک نویں ویڈیو لے کے تیرے روبرو حاضر ہاں بزرگ ساڈے نال موجود نے انہاں نال گل بات کرنی 1947 بارے اس ٹائم دی گل انہاں کراں گے جدوں ایتھوں سکھ سردار ہندو کھتری اجڑ کے اپنے پھرے گھر چھڈ گئے انہاں نوں چڑھدے پنجاب جانا پیا تے اوتھروں جڑے نے چڑھدے پنجابوں ساڈے مسلمان بھائی جڑے نے او اجڑ کے اپنے پھرے گھر سارا کوئی اپنا گھر بار چھڈ کے ادھر تے لیندے پنجاب آئے سن ایویں دی گلاں ساری 47 بارے بزرگاں نال کراں گے ਇੱਥੋਂ ਦੇ ਬਛਿੰਦੇ ਨੇ ਵਸਨੀਕ ਨੇ ਬਜ਼ੁਰਗ ਤੇ ਕਾਫੀ ਇਹਨਾਂ ਤੁਹਾਡੇ ਸਾਹਮਣੇ ਆ ਉਮਰ ਵੀ ਨੇ ਕਾਫੀ ਤੇ ਬਜ਼ੁਰਗਾਂ ਨੂੰ ਸਾਰੀ ਹਿਸਟਰੀ ਪੁੱਛਨੇ ਆ ਕਿ ਸਿੱਖ ਹਿੰਦੂ ਖੱਤਰੀ ਮੁਸਲਮਾਨ ਜਿੰਨੇ ਮਜ਼ਹਬ ਦੇ ਲੋਕ ਸਾਥੇ ਰਹਿੰਦੇ ਆ ਪਿੰਡ ਦੇ ਨਾਲ ਦੇ ਪਿੰਡ ਜਿਹੜੇ ਉਹਨਾਂ ਦਾ ਆਪਸ ਰਹਿਣ ਸਹਿਣ ਕਿਵੇਂ ਦਾ ਸੀ ਪਿਆਰ ਮੁਹੱਬਤ ਕਿਵੇਂ ਦਾ ਸੀ ਜਦੋਂ ਗਏ ਕਿਵੇਂ ਗਏ ਕਿਉਂ ਜਦੋਂ ਗਏ ਉਹਨਾਂ ਨੇ ਕੋਈ ਨੁਕਸਾਨ ਹੋਇਆ ਵੱਟ ਟੁੱਕ ਹੋਈ ਆ ਕਿਵੇਂ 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 ਇੱਥੋਂ ਨਿਕਲੇ ਕਿਵੇਂ ਗਏ ਇਹ ਸਾਰੀ ਗੱਲ ਬਜ਼ੁਰਗਾਂ ਨਾਲ ਕਰਨੀ ਹੈ ਜੀ ਸਾਡੇ ਨਾਲ ਰਹਿਣਾ ਤੇ ਵੀਡੀਓ ਵੇਖ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜ਼ਿਆਦਾ ਜ਼ਿਆਦਾ ਲੋਕਾਂ ਕੋਲ ਵੀਡੀਓ ਜਾਏ ਤੇ ਅਸੀਂ ਜ਼ਿਆਦਾ ਵੀਡੀਓ ਬਣਾ ਸਕੀਏ ਉਹ ਦੋਹਾਂ ਚਾਰਾਂ ਸਾਲਾਂ ਬਾਅਦ ਕੋਈ ਬਜ਼ੁਰਗ ਨਹੀਂ ਮਿਲਣਾ ਹੈਗਾ ਕੋਈ ਆਈ ਮਿਟਨਸ ਨਹੀਂ ਮਿਲਣਾ ਯਾਨੀ ਕੋਈ ਚਮਦੀਨ ਗਵਾ ਨਹੀਂ ਮਿਲਣਾ ਹੈ ਕੋਈ ਨਹੀਂ ਮਿਲਣਾ ਹੋਣ ਤੇ ਹੁਣ ਇੱਕ ਦੋ ਸਾਲ ਜਿਹੜੇ ਹੈ ਨੇ ਬਜ਼ੁਰਗ ਸਾਰੇ ਖਤਮ ਹੁੰਦੇ ਜਾ ਰਹੇ ਉਹ ਵੀ ਬਸ ਖਤਮ ਤੇ ਆਓ ਬਜ਼ੁਰਗਾਂ ਨਾਲ ਗੱਲਬਾਤ ਸ਼ੁਰੂ ਕਰਨੇ ਆ ਅਸਲਾਮ ਅਲੈਕਮ ਜੀ ਵਾਲੇਕਮ ਲੋਕੋ ਕੀ ਨਾਮ ਆਪਣਾ ਮੁਹੰਮਦ ਸ਼ਰੀਫ ਮੁਹੰਮਦ ਸ਼ਰੀਫ ਆਪਣੇ ਅੱਬਾ ਜੀ ਦਾ ਕੀ ਨਾਮ ਜੀ ਯਾਦ ਮੁਹੰਮਦ ਯਾਦ ਮੁਹੰਮਦ ਜੀ ਹਾਂ ਜੀ ਦਾਦਾ ਜੀ ਦਾ ਕੀ ਨਾਮ ਸੀ مولادا جی چچا جی اپنی عمر جڑا ہے ذات کیڑی جٹ جٹ تے چھ نے ایک سنگے جٹ تے بہت اپنے دچھے دچھے جٹ صحیح ہو گیا چچا کیڑا پنڈ جتھے بیٹھے ہو پیڑی شاہ رحمان پیڑی شاہ رحمان اے دا ضلع ضلع گوئیانا جی بس نہیں کرنا جی اتھے بچندے ہو ہاں چچا جی عمر کنی ہو گئی ہونی تہاڈی عمر کو 100 سال ہو ہی گئی ہے ماشاءاللہ اللہ پاک تانوں ہوئے اور زندہ سلامت رکھے مزید اچھا چچا جی ਥੋੜਾ ਕੁ ਸਾਨੂੰ 47 ਬਾਰੇ ਅਸੀਂ ਤੁਹਾਨੂੰ ਗੱਲ ਸਾਰੀ ਪੁੱਛਣੀ 47 ਤੋਂ ਪਹਿਲਾਂ ਵਾਲੀ ਬਲਕਿ ਇਹ ਪਿੰਡ ਵਿੱਚ ਸਿੱਖ ਹਿੰਦੂ ਖੱਤਰੀ ਮਜ਼ਹਬ ਯਾਨੀ ਮਤਲਬ ਮੁਸਲਮਾਨ ਤੇ ਮੁਸਲਮਾਨ ਤੋਂ ਇਲਾਵਾ ਕਿਹੜੇ ਕਿਹੜੇ ਕੌਮ ਦੇ ਬੰਦੇ ਰਹਿੰਦੇ ਹਨ ਮਤਲਬ ਕਿਹੜੇ ਕਿਹੜੇ ਹਨ ਈਸਾਈ ਹੋ ਗਏ ਸਿੱਖ ਹੋ ਗਏ ਹਿੰਦੂ ਹੋ ਗਏ ਕਿਹੜੀ ਕਿਹੜੀ ਕੌਮ ਰਹਿੰਦੇ ਆ ਮਤਲਬ ਦੇ ਲੋਕੀ ਮੁਸਲਮਾਨ ਸਨ ਹਾਂਜੀ ਮੁਸਲਮਾਨਾਂ ਤੋਂ ਇਲਾਵਾ ਈਸਾਈ ਸਨ ਅੱਛਾ ਜੀ ਹੋਰ ਸਿੱਖ ਵੀ ਆ ਸਿੱਖ ਹੈ ਸਨ ਹਿੰਦੂ ਖੱਤਰੀ ਸਿੱਖ ਉੱਥੇ ਇੱਕ ਦੋ ਘਰ ਸਨ ਅੱਛਾ ਸਿੱਖਾਂ ਦੇ ਕੋਲ ਨਹੀਂ ਸਨ ਅੱਛਾ ਅੱਛਾ ਇਹ ਨਾਲ ਦੇ ਪਿੰਡਾਂ ਦੇ ਸਨ ਤੇ ਇਸੇ ਤਰ੍ਹਾਂ ਦੇ ਪਿੰਡ ਕੋਈ ਨਹੀਂ ਸਨ ਸਿੱਖ ਦਾ ਅੱਛਾ ਸੁਣਿਆ ਅੱਜ ਪਤਾ ਲੱਗਾ ਸਾਨੂੰ ਕਿ ਰਹਿਮਾਨ ਪਿੰਡ ਰਹਿਮਾਨ ਪਿੰਡ ਜਿਹੜੇ ਦੋ ਨੇ ਇਹ ਵੱਡਾ ਕਿ ਛੋਟਾ ਇਹ ਵੱਡਾ ਹੈ ਇਹ ਵੱਡਾ ਜਿਸ ਦਰਬਾਰ ਹੈ ਅੱਛਾ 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 ਜੀ ਉਹਨਾਂ ਦਾ ਨਾਮ ਦੱਸੋ ਕੀ ਸਿੱਖਾਂ ਦੇ ਨਾਮ ਦੇ ਤੁਹਾਨੂੰ ਯਾਦ ਨਹੀਂ ਕੋਈ ਨਹੀਂ ਭੁੱਲ ਗਏ ਨਹੀਂ ਯਾਦ ਹੈ ਸਾਨੂੰ ਯਾਦ ਲੇਕਿਨ ਭੁੱਲ ਗਏ ਨਿਕਲੇ ਬੱਚੇ ਉਹ ਹਿੰਦੂ ਦੇ ਹੋ ਨਾਮ ਯਾਦ ਹੋ ਹਿੰਦੂ ਖੱਤਰੀ ਦਾ ਕਿਹਦਾ ਬੱਚੇ ਬਸ ਹੋ ਤੁਰ ਗਏ ਨੂੰ ਮੁੱਕ ਗਏ ਹਾਂ ਛੱਡ ਗਏ ਉਹਨਾਂ ਨੂੰ ਕੁਛ ਕਦੀ ਪੁੱਛਿਆ ਕੋਈ ਹੈ ਨਾ ਸਹੀ ਹੈ ਨਹੀਂ ਇੱਥੇ ਜਿਹੜੇ ਸਿੱਖ ਦੇ ਹਿੰਦੂ ਖੱਤਰੀ ਰਹਿੰਦੇ ਹਨ ਉਹਨਾਂ ਦਾ ਮੁਸਲਮਾਨਾਂ ਚਲੋ ਥੋੜਾ ਭਾਈਚਾਰਾ ਕਿਵੇਂ ਦਾ ਹੁੰਦਾ ਹੈ ਕਿਵੇਂ ਦਾ ਰਹਿਣ ਸਹਿਣ ਚੰਗਾ ਸਿੱਖ ਦੇ ਉਹ ਜਦੋਂ ਮਰ ਜਾਂਦੇ ਹਾਂ ਇੱਕ ਦੂਸਰੇ ਅਸੀਂ ਤਾਂ ਮੁਸਲਮਾਨ ਹੋ ਜਾ ਕੇ ਨਾ ਦੁਆ ਮੰਗੋ ਦੁਆਏ ਖੈਰ ਕਰਨੇ ਆ ਇੱਕ ਦੂਸਰੇ ਯਾਨੀ ਉਹ ਆਉਂਦੇ ਆ ਮਤਲਬ ਉਹ ਕਹਿੰਦੇ ਹਾਂ ਕਰਦੇ ਹਾਂ ਵੀ ਕਹਿੰਦੇ ਹਾਂ ਯਾਰ ਅੱਲਾ ਦਾ ਕਮੀਆਂ ਜੀ ਹਾਂ ਜੀ ਹਾਂ ਜੀ ਕਰਦੇ ਹਾਂ ਆਉਂਦੇ ਆਣੇ ਉਹ ਕਰਦੇ ਹਾਂ ਵਰਤੋਂ ਭਾਜੀ ਆ ਸੀ ਬਣਾਉਣ ਆ ਆਪਾਂ ਬੜੀ ਚੰਗੀ ਸ਼ਾਦੀ ਮਹਿਮਤ ਆਣਾ ਜਾਂ ਹਾਂ ਅੱਛਾ ਜੀ ਸਹੀ ਰਹਿ ਰਹੇ ਸੀ ਬੜੀ ਹੂੰ ਹੂੰ ਪਿੰਡ ਕਿੱਡਾ ਕੁ ਸੀ ਉਦੋਂ ਭਲਾ ਕਿੰਨੀਆਂ ਪੱਤੀਆਂ ਪਿੰਡ ਦੀਆਂ ਪਤਾ ਇੱਕ ਪੱਤੀ ਇੱਕ ਦੋ ਸਨ ਇਹ ਪੱਤੀ ਕੋਈ ਇਹਨਾਂ ਕ ਮੈਣੇ ਜੀ ਸਾਹਿਬ ਜ਼ਾਦਿਆਂ ਦੀ ਸੀ ਅੱਛਾ ਆ ਜਿਹੜੇ ਦਰਬਾਰ ਦੇ ਨਾਂ ਦੇ ਹਾਂ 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 ਤੇ ਜਾ ਸਾਡੀ ਸੀ ਅੱਛਾ ਅੱਛਾ ਜੱਟਾਂ ਦੀ ਜੱਟਾਂ ਦੀ ਬਸ ਜੱਟਾਂ ਦਾ ਵਾਵਾ ਘਰ ਸਾ ਇੱਥੇ ਚੰਗਾ ਹੂੰ ਹੂੰ ਤੇ ਤੁਹਾਡੇ ਤੋਂ ਇਲਾਵਾ ਕਿਹੜੀ ਜਾਤ ਹੋਰ ਰਹਿੰਦੀ ਸੀ ਜੱਟਾਂ ਤੋਂ ਇਲਾਵਾ ਬਾਬੇ ਹੋਰ ਤੇ ਬਾਕੀ ਆਮ ਤਾਂ ਮੁਸਲਮਾਨ ਆ ਮੈਂ ਨਾਲ ਗੱਲ ਕਰਨਾ ਹਾਂ ਜੱਟਾਂ ਤੋਂ ਇਲਾਵਾ ਹੈ ਸੀ ਹੋਰ ਤਾਂ ਜੱਟਾਂ ਤੋਂ ਇਲਾਵਾ ਹਾਂ ਹਾਂ ਜੱਟ ਸਨ ਤੇ ਬਾਕੀ ਦੂਜੇ ਸਨ ਕੰਮੀ ਸਨ ਲੁਹਾਰ ਸਰਹਾਨ ਸਨ ਹਾਂ ਹਾਂ ਇਹ ਸਨ ਕਰਨਾ ਹੈ ਸਾਡਾ ਸਹੀ ਕੰਮ ਕਰਨਾ ਹੈ ਅੱਛਾ ਨਾਲ ਦੇ ਪਿੰਡਾਂ ਦਾ ਕੋਈ ਸਿੱਖਾ ਤੋਂ ਗੱਲ ਕੋਈ ਸੁਣਾ ਹੋ ਬਾਕੀ ਉਹਨਾਂ ਕੋ ਕਿਵੇਂ ਰਹਿਣ ਸਹਿਣ ਤੇ ਕੋਈ ਕਿਵੇਂ ਰਹਿੰਦੇ ਨੇ ਆਪਣੇ ਪਿੰਡ ਦੇ ਚਲੋ ਆਪਣੇ ਮੁਸਲਮਾਨ ਨੇ ਚਲੋ ਦੱਸ ਦੇ ਕੋਈ ਭੁੱਲ ਗਿਆ ਨਾਰਸ਼ ਹੈ ਚਲੇ ਆਪਣੇ ਮੁਸਲਮਾਨ ਜਿਹੜੇ ਆਪਣੇ ਵੱਡੇ ਤੁਹਾਡੇ ਦਾਦੇ ਹੋ ਗਏ ਤੁਹਾਡੇ ਹੋਈ ਇਹ ਦੱਸੋ ਕਿ ਉਹ ਕੋਲ ਕੋਲ ਕਰਦੇ ਹਾਂ ਕੋਈ ਕੋਈ ਮੇਰੇ ਕਰਦੇ ਹਾਂ ਆਨੇ ਬੜਾ ਖਿੱਚਦੇ ਹੁੰਦੇ ਆਪਾਂ ਬਚਪਨ ਸੇ ਹਮੇ ਖਿੱਚਦੇ ਨਹੀਂ ਸਾਨੂੰ ਕੋਈ ਲੜਦੇ ਨਹੀਂ ਸਾਨੂੰ ਆਪਾਂ ਸਭ ਸਹੀ ਸਹੀ ਅੱਛਾ ਇਹ ਮੇਲਾ ਜਿਹੜਾ ਇੱਥੇ ਲੱਗਦਾ ਰਹਾ ਮਾਸ਼ਾਅੱਲਾ ਜਿਹੜਾ ਇਹ ਸੁਣਿਆ ਕਿ ਬੜਾ ਬੜੀ ਬੜੀ ਦੂਰੋਂ ਆਮ ਉਦੋਂ ਵੀ ਬੜੀ ਬੜੀ ਦੂਰੋਂ ਆਉਂਦੀ ਹੁੰਦੀ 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 ਹੈ ਨਾ ਉਹਨੇ ਦੱਸਿਆ ਸੁਣਿਆ ਬੜੀ ਦੂਰੋਂ ਆਉਂਦੀ ਹੀ ਆਮ ਹਾਂ ਉਹ ਇੰਡੀਆ ਤੋਂ ਵੇਖਣ ਆਉਂਦੇ ਹਾਂ ਇੰਡੀਆ ਤੋਂ ਆਉਂਦੇ ਸਨ ਹੂੰ ਹੂੰ
47 ਤੋਂ ਪਹਿਲੇ ਕਿਉਂਕਿ ਸਿੱਖ ਇੱਥੇ ਵੀ ਰਹਿ ਰਹੇ ਹਨ ਨੁਖਤਰੀ ਸੁਣਿਆ ਕੋ ਵੀ ਆਂਦੇ ਹੁੰਦੇ ਹਾਂ ਕਬੱਡੀ ਜਦੋਂ ਹੁੰਦੀ ਸੀ ਜਾਂ ਕੋ ਦੇਖਣ ਵਾਸਤੇ ਮੇਲਾ ਹਾਂਜੀ ਬੜੇ ਬੜੇ ਦੂਰੋਂ ਆਉਂਦੇ ਹਾਂ ਹਾਂਜੀ ਹਾਂਜੀ ਆਉਂਦੇ ਹੁੰਦੇ ਬਹੁਤ ਵੱਡਾ ਮੇਲਾ ਉਦੋਂ ਲੱਗਦਾ ਹੁੰਦਾ ਬੜਾ ਇਹ ਦਿਨ ਤੋਂ ਜ਼ਿਆਦਾ ਚੰਗਾ ਮਨਿਆਰੀ ਮਨੂ ਕਿੰਨੀ ਕਹਿੰਦੇ ਕਿੱਥੋਂ ਕਰ ਜਾਂਦੇ ਮਨਿਆਰੀ ਮਨਿਆਰੀ ਉਸੇ ਐਸੀ ਕੋਈ ਨਾ ਅੱਛਾ ਉਸੇ ਦੇ ਖਾਣ ਪੀਣ ਵਾਲੀਆਂ ਲੱਗਦੀਆਂ ਖਾਣ ਵਾਲੀਆਂ ਜਲੇਬ ਵਾਲੀਆਂ ਹੋ ਗਈਆਂ ਹੋਰ ਤੇ ਬੜੇ ਸਹੀ ਬੰਦੇ ਸਨ ਹਾਂ ਹਾਂ ਸੰਤਾਲੀ ਤੋਂ ਪਹਿਲਾਂ ਦਾ ਬਹੁਤ ਪੁਰਾਣਾ ਸਹੀ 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 ਅੱਛਾ ਉਦੋਂ ਦੀ ਯਾਦ ਉਂਝ ਰੱਖੀ ਹੋਈ ਹੈ ਸਹੀ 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 ਅੱਛਾ ਮੈਂ ਆਖਿਆ ਪਤਾ ਕਿ ਗੈਸ ਕੀ ਲੱਗਾ ਹੋਇਆ ਸੀ ਹੋਰ ਕੋਈ ਨਹੀਂ ਗੈਸ ਨਹੀਂ ਖੂਹ ਇੱਥੇ ਖੂਹ ਵਿੱਚ ਦਿਸਦਾ ਪਿਆ ਹਾਂ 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 ਸਹੀ 47 ਤੋਂ ਪਹਿਲੇ ਦਾ ਹੈ ਸਹੀ ਇੱਥੇ ਖੂਹ ਦੇ ਉੱਤੇ ਡੰਗਰ ਵਗਦੇ ਸਨ ਅੱਛਾ ਤੇ ਇੱਥੇ ਕਰਕੇ ਤੇ ਉਹ ਜਿੱਥੇ ਬੰਦਾ ਮੁੰਡਾ ਜਾਂਦਾ ਮੰਗਾ ਪਿਆ ਹਾਂ ਇੱਥੇ ਕਰਕੇ ਇਹਦਾ ਪਾਤਸ਼ਾਹ ਜਾਂਦਾ ਸੀ ਪਾਣੀ ਉੱਥੇ ਜਾਂਦੇ ਸਨ ਜਿਹੜੇ ਖੱਤਰੀ ਸਨ ਜੋ ਉਹ ਲੋਕ ਪਾਣੀ ਪਿਆਉਂਦੇ ਸਨ ਲੋਕਾਂ ਨੂੰ ਭਾਂਡਿਆਂ ਦੇ ਵਿੱਚ ਲੋਕਾਂ ਨੂੰ ਭਰ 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 ਦਿੰਦੇ ਆਪਣੀ ਨੂੰ ਉਹਨਾਂ ਦੀ ਅਕੀਦਤ ਸੀ ਆਪਣੀ ਬੋਰ ਨੇ ਇਹਨਾਂ ਵਿੱਚ ਪੁਰਾਣਾ ਵੀ ਹੈ ਨਵੇਂ ਹੋਣ ਵਾਲੇ ਬਾਅਦ ਚ ਨਹੀਂ ਇਹ ਜਿਹੜੇ ਨਾ ਉਹ ਪਰਲਾ ਨਵੇਂ ਨੇ ਉਹ ਨਵਾਂ ਉਹ ਪਰਾ ਨਵਾਂ ਹੈ ਸਿੱਖ ਲਾਗੋ ਲੋਕ ਨਾਲ ਦੇ ਪਿੰਡਾਂ ਕੋਈ ਮਾਰਕੀਟ ਲਾਗੇ ਹੋਈ ਲਾਗੇ ਪਿੰਡਾਂ ਕਿਤੇ ਬਚਪਨ ਸੀ ਥੋੜਾ ਬਹੁਤ ਬਾਹਰ ਨਿਕਲੇ ਨਹੀਂ ਜਾਂਦਾ ਕਿਹੜੇ ਪੜ੍ਹਾਉਂਦੇ ਸਿੱਖਾਂ ਦੇ ਬੱਚੇ ਬੱਚੇ ਪੜ੍ਹਦੇ ਹਾਂ ਤੁਹਾਡੇ ਨਾਲ ਨਹੀਂ ਕਲਾਸ ਚ ਪੜ੍ਹਦਾ ਸਿੱਖਾਂ ਨਹੀਂ ਵਿੱਚ ਹੀ ਪੜ੍ਹਦੇ ਮੇਰਾ ਕਹਿਣਾ ਹੈ ਨਾ ਭਾਵੇਂ ਭੁੱਲ ਗਿਆ ਮੈਂ ਹੁਣ ਤੁਹਾਡੇ ਪੜ੍ਹਦੇ ਹਾਂ ਪੜ੍ਹਦੇ ਸਨ ਪੜ੍ਹਦੇ ਸਨ ਸਹੀ ਸਹੀ ਜੇ ਟਾਈਮ ਉਦੋਂ ਸਹੀ ਸੀ ਕਿ ਹੁਣ ਵਾਲਾ ਸਹੀ ਹੈ ਟਾਈਮ ਉਹ ਸਹੀ ਸੀ ਹੈ ਉਹ ਸਹੀ ਸੀ ਕਹੋ ਉਹ ਦੱਸੋ ਕਿਵੇਂ ਸਹੀ ਸੀ ਉਹ ਲੋਕ ਸ਼ਰਮੋ ਯਾ ਸੀ ਕਿ ਕੀ ਕਰ ਮੈਂ ਯਾ ਸਾਰਾ ਕੁਝ ਇਹ ਸੀ ਬੜਾ ਕੰਮ ਹੁੰਦਾ ਹੁੰਦਾ ਹੁਣ ਤੇ ਬਹੁਤ ਜ਼ਿਆਦਾ ਖਰਾਬ ਹੋ ਗਿਆ ਹਾਂ